ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਵੀਰ ਭੈਣ ਭਰਾਵਾਂ ਦਾ ਮੈਂ ਸਵਾਗਤ ਕਰਦਾ। ਅੱਜ ਆਪਾਂ ਗੱਲ ਕਰਨੀ ਆ ਇਟਲੀ ਦੇ ਕਲਿੱਕ ਡੇਟ ਬਾਰੇ, ਭਾਵ ਇਟਲੀ ਦੇ ਪੇਪਰ ਕਦੋਂ ਜਮ੍ਹਾਂ ਹੋਣੇ ਆ। ਨਾਲ ਆਪਾਂ ਗੱਲ ਕਰਨੀ ਆ ਕਦੋਂ ਭਰ ਹੋਣ ਜਾ ਰਹੇ ਆ, ਕਿਉਂਕਿ ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀ ਕਿੰਨਾ ਕੋਟਾ ਹੈਗਾ ਵਾ। ਦੋਸਤੋ, ਇਟਲੀ ਦੇ ਜਿਹੜੇ ਪੇਪਰ ਆ ਅਕਤੂਬਰ ਦੇ ਅਖੀਰ ਤੇ ਨਵੰਬਰ ਦੇ ਚੜ੍ਹਦੇ 'ਚ ਉਮੀਦ ਵਾ ਭਰ ਹੋਣੇ ਆ, ਪਰ ਹਲੇ ਪੱਕੀ ਜਿਹੜੀ ਆ ਅਨਾਉਂਸਮੈਂਟ ਨਹੀਂ ਕੀਤੀ ਗਈ। ਪਰ ਕਲਿੱਕ ਡੇਟ ਦੀਆਂ ਗਵਰਨਮੈਂਟ ਨੇ ਆਲਰੇਡੀ ਅਨਾਉਂਸਮੈਂਟ ਕਰ ਚੁੱਕੇ ਆ। ਸਾਰਾ ਪ੍ਰੋਸੀਜਰ ਜਿਹੜਾ ਆਨਲਾਈਨ ਹੋਏਗਾ। ਤੁਹਾਡਾ ਇਟਾਲੀਅਨ ਅੰਪਲਾਇਰ, ਭਾਵ ਕੋਈ ਇਟਾਲੀਅਨ ਕੰਪਨੀ ਤੋਂ ਬੰਦਾ ਤੁਹਾਨੂੰ ਜੌਬ ਆਫਰ ਕਰੇਗਾ। ਜਿਹਦੇ ਆਧਾਰ ਤੇ ਜਿਹੜੀਆਂ ਬਾਇਲੇਟਰ ਕੰਟਰੀਜ਼ ਆ ਐਗਰੀਮੈਂਟ ਆ, ਜਿਨ੍ਹਾਂ ਦਾ ਖਾਸ ਕਰਕੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਮੋਰੋਕੋ, ਇਹੋ ਜਿਹੀਆਂ ਕੰਟਰੀਆਂ ਨੂੰ ਪਹਿਲ ਵਾ ਇਟਲੀ ਜਿਹੜਾ ਵੀਜ਼ਾ ਲੈਣ ਵਾਸਤੇ। ਇਹ ਵੀਡੀਓ ਧਿਆਨ ਨਾਲ ਦੇਖਣੀ ਜੇ ਤੁਸੀਂ ਇਟਲੀ ਜਾਣ ਦੇ ਚਾਹਵਾਨ ਹੋ, ਜਾਂ ਤੁਸੀਂ ਪੇਪਰ ਪਹਿਲਾਂ ਭਰ ਚੁੱਕੇ ਹੋ, ਹਲੇ ਤੱਕ ਉਹਦਾ ਕੋਈ ਥੋ ਪਤਾ ਨਹੀਂ ਹੋਇਆ ਤਾਂ ਹੁਣ ਕੀ ਬਣੇਗਾ। ਪਹਿਲਾਂ ਤਾਂ ਮੈਂ ਇਹ ਦੱਸ ਦਵਾਂ, ਜਿਹੜੇ ਵੀਰ ਭੈਣ ਭਰਾਵਾਂ ਨੇ ਪੇਪਰ ਫਰਵਰੀ 'ਚ ਭਰੇ ਆ, ਹਲੇ ਤੱਕ ਤੁਹਾਡਾ ਨੌਲਾ ਉਸਤਾ ਨਹੀਂ ਆਇਆ। ਉਮੀਦ ਛੱਡ ਦਿਓ ਨੌਲਾ ਉਸਤਾ, ਕਿਉਂਕਿ 1-2 ਮਹੀਨੇ ਦੇ ਵਿੱਚ ਨੌਲਾ ਉਸਤਾ ਆ ਜਾਂਦਾ। ਹੁਣ ਤੁਸੀਂ ਤਿਆਰੀ ਕਰੋ ਅਗਲੇ ਪੇਪਰ ਭਰਨ ਦੀ, ਕਿਉਂਕਿ ਜਾਂ ਤਾਂ ਤੁਹਾਡਾ ਏਜੰਟ ਜਿਹੜਾ ਤੁਸੀਂ ਫੜਿਆ ਵਾ ਉਹ ਤੁਹਾਨੂੰ ਲਾਰੇ ਲੱਪੇ ਲਾ ਰਿਹਾ ਵਾ, ਜਾਂ ਕੋਈ ਕਾਗਜ਼ਾਂ 'ਚ ਕਮੀ ਆ। ਜੇ ਤੁਹਾਡੀ ਫਾਈਲ ਸਬਮਿਟ ਹੋ ਗਈ ਆ, ਕਈ ਪੁੱਛਦੇ ਕਿੰਨਾ ਸਮਾਂ ਲੱਗਦਾ ਵੀਜ਼ਾ ਆਉਣ ਨੂੰ। ਵੀਰਿਓ, ਮੋਸਟਲੀ ਤਾਂ 30 ਤੋਂ 45 ਵਰਕਿੰਗ ਡੇਜ਼ ਵੀਜ਼ਾ ਇਟਲੀ ਦਾ ਆ ਜਾਂਦਾ ਵਾ ਇੰਡੀਆ ਵਾਲਿਆਂ ਵਾਸਤੇ। ਪਰ ਕਈਆਂ ਕੇਸ 4 ਤੋਂ 5 ਮਹੀਨੇ ਵੀ ਲੱਗ ਜਾਂਦੇ ਜੇ ਕਾਗਜ਼ 'ਚ ਕਮੀ ਪੇਸ਼ੀ ਹੋਵੇ। ਹੁਣ ਗੱਲ ਕਰਦੇ ਆ ਗਾਂ ਜਿਹੜੇ ਆ ਕਿਹੜੇ ਕੈਟਾਗਰੀ ਦੀਆਂ ਕਲਿੱਕ ਡੇਟਸ ਕਦੋਂ ਆ। ਦੋ ਤਰ੍ਹਾਂ ਦੀਆਂ ਕੈਟਾਗਰੀਆਂ ਹੁੰਦੀਆਂ। ਇੱਕ ਹੈਗੀ ਆ ਸੀਜ਼ਨਲ, ਭਾਵ 9 ਮਹੀਨੇ ਵਾਲੇ ਪੇਪਰ। ਇੱਕ ਹੈਗੇ ਆ ਨਾਨ ਸੀਜ਼ਨਲ, ਭਾਵ ਸਾਲ ਜਾਂ 2 ਸਾਲ ਦੇ ਪੇਪਰ, ਜਿਹਨੂੰ ਡੋਮੈਸਟਿਕ ਪੇਪਰ ਵੀ ਕਹਿੰਦੇ ਆ। ਧਿਆਨ ਨਾਲ ਸੁਣਨਾ, 12 ਜਨਵਰੀ ਨੂੰ ਜਿਹੜੇ ਆ ਸੀਜ਼ਨਲ ਜਿਹੜੇ ਪੇਪਰ ਭਰ ਹੋ ਰਹੇ ਆ ਉਹ ਖੇਤੀਬਾੜੀ ਵਾਲੇ ਹੋਣੇ ਆ। 12 ਜਨਵਰੀ 2026 ਨੂੰ ਕਲਿੱਕ ਡੇਟ ਆ, ਭਾਵ ਭਰ ਹੋਣੇ। ਉਤੋਂ ਬਾਅਦ ਜਿਹੜੇ ਫਰਵਰੀ 9 2026 ਨੂੰ ਜਿਹੜੇ ਟੂਰਿਜ਼ਮ ਇੰਡਸਟਰੀ, ਭਾਵ ਜਿਹ 'ਚ ਸਕਾਈਲਾਈਨ ਜਿਹੜੀਆਂ ਹੁੰਦੀਆਂ ਉਹ ਹੋ ਗਈਆਂ, ਰੈਸਟੋਰੈਂਟਸ, ਹੋਟਲ, ਮੋਟਲ, ਭਾਵ ਇਹੋ ਜਿਹੇ ਕੁਕਿੰਗ ਸ਼ੈਫ ਵਾਲੇ ਜਿੰਨੇ ਵੀ ਕੰਮ ਆ ਟੂਰਿਜ਼ਮ ਵਾਲੇ, ਉਹ 9 ਫਰਵਰੀ ਨੂੰ ਜਿਹੜੇ ਆ ਸੀਜ਼ਨਲ ਪੇਪਰ ਜਿਹੜੇ ਆ ਕਲਿੱਕ ਡੇਟ ਹੈਗੀ ਆ। ਹੁਣ ਗੱਲ ਕਰੀਏ ਨਾਨ ਸੀਜ਼ਨਲ ਵਾਲੇ, ਭਾਵ ਡੋਮੈਸਟਿਕ ਪੇਪਰ, ਜਿਨ੍ਹਾਂ ਨੂੰ ਪੱਕੇ ਪੇਪਰ ਵੀ ਕਹਿ ਦਿੰਦੇ ਆ। ਪੱਕੇ ਪੇਪਰ ਇਸ ਕਰਕੇ ਕਹਿ ਦਿੰਦੇ ਆ, ਇਹਦੇ ਵਿੱਚ ਜਿਹੜਾ ਵੀਜ਼ਾ ਸਾਲ ਦਾ ਘੱਟੋ ਘੱਟ ਹੁੰਦਾ ਵਾ, ਤੇ ਪੂਰੇ ਚਾਂਸ ਹੁੰਦੇ ਆ HTS ਦੀ ਛੇਤੀ ਮਿਲਣ ਦੇ। ਜਿਹੜੇ ਸੀਜ਼ਨਲ ਪੇਪਰ ਹੁੰਦੇ ਆ ਉਹਦੇ ਵਿੱਚ ਜੇ ਮਾਲਕ ਸਜੋਨੋ ਨਹੀਂ ਭਰਦਾ, ਤੁਹਾਡਾ ਟੈਕਸ ਨਹੀਂ ਦਿੰਦਾ, ਤਾਂ ਤੁਹਾਡੇ ਜਿਹੜੇ ਪੱਕੇ ਪੇਪਰ ਮਿਲਣ ਦੇ ਚਾਂਸ ਘੱਟ ਜਾਂਦੇ ਆ। ਪਰ ਇਸ ਵਾਰ ਗਵਰਨਮੈਂਟ ਨੇ ਜਿਹੜੇ ਆ ਸੀਜ਼ਨਲ ਤੋਂ ਨਾਨ ਸੀਜ਼ਨਲ, ਜਿਹੜੇ 9 ਮਹੀਨਿਆਂ ਤੋਂ ਸਾਲ ਦੇ ਪੇਪਰ ਕਰਨ ਵਾਸਤੇ ਵੀ ਰੂਲ ਨਰਮ ਕਰਤੇ ਆ ਤੇ ਸੁਖਾਲੇ ਕਰਤੇ ਆ। ਤੇ ਖਾਸ ਕਰਕੇ ਮੇਰੀਆਂ ਭੈਣਾਂ ਵਾਸਤੇ ਵੀ ਇਹ ਵੀਡੀਓ ਆ ਜਿਹੜੀਆਂ ਇਟਲੀ ਜਾਣ ਦੀਆਂ ਚਾਹਵਾਨ ਆ, ਕਿਉਂਕਿ ਬਹੁਤੀਆਂ ਭੈਣਾਂ ਪੁੱਛਦੀਆਂ ਕਿ ਅਸੀਂ ਇਟਲੀ ਜਾ ਸਕਦੀਆਂ। ਆਪਾਂ ਵੀਡੀਓ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਤੁਸੀਂ ਕਿਵੇਂ ਜਾ ਸਕਦੀਆਂ ਮੇਰੀਆਂ ਭੈਣਾਂ। ਪਹਿਲਾਂ ਆਪਾਂ ਗੱਲ ਕਰ ਲਈਏ, ਹੁਣ ਫਰਵਰੀ 16 ਤਰੀਕ ਆ ਜਿਹੜੀ, ਇਹ ਨਾਨ ਸੀਜ਼ਨਲ ਪੇਪਰ ਭਰ ਹੋਣੇ ਆ। ਇਹਦੇ ਵਿੱਚ ਕੰਸਟਰਕਸ਼ਨ ਵਾਲੇ ਜਾਂ ਕਿਸੇ ਵੀ ਫੈਕਟਰੀ 'ਚ ਕੰਮ ਵਾਲੇ, ਭਾਵ ਇੰਡਸਟਰੀ 'ਚ ਕਿਸੇ ਵੀ ਤਰ੍ਹਾਂ ਦੀ, ਜਾਂ ਕੋਈ ਵੀ ਸਰਵਿਸ ਕੋਈ ਕੰਪਨੀ ਦਿੰਦੀ ਹੈ, ਚਾਹੇ ਉਹ ਕਲੀਨਿੰਗ ਦੀ ਆ ਜਾਂ ਕੋਈ ਵੀ ਰੱਖ ਲਓ, ਇਹ ਜਿਹੜੇ ਪੇਪਰ ਵਾ ਇਹ 16 ਫਰਵਰੀ 2026 ਨੂੰ ਕਲਿੱਕ ਡੇਟ ਹੈਗੀ ਆ। 18 ਫਰਵਰੀ 2026 ਨੂੰ ਜਿਹੜੀ ਕਲਿੱਕ ਡੇਟ ਆ ਉਹ ਹੈਗੀ ਆ ਸੈਲਫ ਇੰਪਲਾਇਡ, ਭਾਵ ਤੁਸੀਂ ਆਪਣਾ ਕੋਈ ਕੰਮ ਖੋਲ੍ਹਣਾ ਵਾ ਇਟਲੀ ਵਿੱਚ ਤੇ ਉਹਦੇ ਵਿੱਚ ਆਪ ਹੀ ਕੰਮ ਕਰਨਾ ਵਾ। ਉਹ ਹੋ ਸਕਦਾ ਜਾਂ ਕਿਸੇ ਨੇ ਆਪਣਾ ਕੰਮ ਬਿਜ਼ਨਸ ਮੂਵ ਕੀਤਾ ਵਾ ਇਟਲੀ ਵਿੱਚ, ਜਾਂ ਕੇਅਰ ਗੀਵਰ ਵਾਲੇ। ਹੁਣ ਮੈਂ ਗੱਲ ਕਰਾਂਗਾ ਆਪਣੀਆਂ ਭੈਣਾਂ ਵਾਸਤੇ। ਕੇਅਰ ਗੀਵਰ 'ਚ ਤੁਸੀਂ 올ਡ ਏਜ ਲੋਕਾਂ ਦੀ ਦੇਖਭਾਲ ਕਰਨੀ, ਕੋਈ ਨੈਨੀ ਦਾ ਕੰਮ ਆ ਗਿਆ, ਕੋਈ ਚਾਈਲਡ ਕੇਅਰ ਆ ਗਿਆ, ਇਹ ਸਾਰੇ ਕਲਿੱਕ ਡੇਟ ਜਿਹੜੀ 18 ਫਰਵਰੀ 2026 ਨੂੰ ਆ। ਮੇਰੀਆਂ ਭੈਣਾਂ ਖਾਸ ਕਰਕੇ ਇਸ ਕੇਅਰ ਗੀਵਰ 'ਚ ਜ਼ਿਆਦਾਤਰ ਜਾਂਦੀਆਂ ਵਾ। ਤੁਸੀਂ ਜਾ ਸਕਦੀਆਂ ਵਾ। ਇਹ 'ਚ ਮੁੰਡੇ ਵੀ ਜਾ ਸਕਦੇ, ਇਹ ਨਹੀਂ ਕਿ ਕੇਅਰ ਗੀਵਰ 'ਚ, ਪਰ ਇਹ 'ਚ ਬਹੁਤ ਜ਼ਿਆਦਾ ਪੇਸ਼ੈਂਸ ਚਾਹੀਦੇ ਆ। ਕੁੜੀਆਂ ਨੂੰ ਜ਼ਿਆਦਾ ਪਹਿਲ ਦੇ ਆਧਾਰ ਤੇ ਜਿਹੜੀ ਕੇਅਰ ਗੀਵਰ ਦੀ ਜੌਬ ਦਾ ਆਫਰ ਕੀਤਾ ਜਾਂਦਾ ਵਾ। ਇਹ ਕਲਿੱਕ ਡੇਟਾਂ ਜਿਹੜੀਆਂ ਆਪਾਂ ਦੱਸੀਆਂ ਵਾ, ਇਹ ਤੁਸੀਂ ਆਪਣੇ ਦਿਮਾਗ 'ਚ ਰੱਖਣੀਆਂ ਵਾ ਜਾਂ ਨੋਟ ਕਰ ਲੈਣੀਆਂ ਕਾਪੀ ਤੇ। ਨਾਲ ਜਿਹੜਾ ਕੋਟਾ 1,64,850 2026 ਦਾ ਹੋਣਾ ਵਾ, ਉਹ ਨਾਲ ਮੈਂ ਸਕਰੀਨ ਤੇ ਵੀ ਦਿਖਾ ਰਿਹਾ, ਕਿਹੜੇ ਸੀਜ਼ਨਲ, ਨਾਨ ਸੀਜ਼ਨਲ, ਕਿਹੜੀ ਇੰਡਸਟਰੀ ਨੂੰ ਕਿੰਨਾ ਕੋਟਾ ਵੰਡ ਹੋਣਾ, ਤੇ ਇਹ ਗਾਂ ਜਿਹੜਾ ਕੋਟਾ ਵਾ ਪ੍ਰੋਵਿੰਸ ਵਾਈਜ਼ ਵੀ ਵੰਡ ਹੋਣਾ ਵਾ। ਇਸ ਵਾਰ ਕੇਅਰ ਗੀਵਰ ਦੀਆਂ 13,600 ਜਿਹੜੀਆਂ ਪੋਸਟਾਂ ਵਾ, ਪਹਿਲਾਂ ਇਹ ਲਿਮਟ 10,000 ਤੇ ਸੀ,
ਸੋ ਭੈਣਾਂ ਵਾਸਤੇ ਬਹੁਤ ਹੀ ਗੋਲਡਨ ਚਾਂਸ ਆ। ਆਪਣੇ ਲਾਗੇ ਛਾਗੇ ਕੋਈ ਲੋਕਲ ਜਿਹੜਾ ਏਜੰਟ ਵਾ, ਜਿਹੜਾ ਪਤਾ ਕਿ ਵਧੀਆ ਇਹਦੇ ਵੀਜ਼ੇ ਬੰਦੇ ਦੇ ਜੈਨੂਅਨ ਵਾ, ਆਉਂਦੇ ਆ, ਉਹਨਾਂ ਰਾਬਤਾ ਕਰ ਸਕਦੇ ਆ। ਜਾਂ ਤੁਹਾਡਾ ਕੋਈ ਇਟਲੀ ਰਿਸ਼ਤੇਦਾਰ ਯਾਰ ਦੋਸਤ ਆ, ਪੈਸੇ ਤਾਂ ਹਰੇਕ ਨੇ ਲੈਣੇ ਆ, ਪਰ ਇਹ ਹੈ ਕਿ ਇੱਕ ਜੈਨੂਅਨ ਇੱਕ ਵਧੀਆ ਬੰਦਾ ਤੁਸੀਂ ਲੱਭੋਗੇ ਤਾਂ ਤੁਹਾਡਾ ਵੀਜ਼ਾ ਤਾਂ ਆਏਗਾ। ਨਾਲ ਇੱਕ ਗੱਲ ਸ਼ੋਰ ਜ਼ਰੂਰ ਕਰ ਲਿਓ ਕਿ 9 ਮਹੀਨਿਆਂ ਦੇ ਪੇਪਰ 'ਚ ਪਿਛਲੀ ਵਾਰ ਵੀ ਜਾਂ ਪਹਿਲਾਂ ਵੀ ਇਦਾਂ ਹੁੰਦਾ ਆ ਕਿ ਏਜੰਟ ਜਾਂ ਜਿਹੜੇ ਮੰਗਵਾਉਣੇ ਵਾਲੇ ਇਟਲੀ ਤੋਂ ਕਹਿ ਦਿੰਦੇ ਭਾਈ ਮੰਗਾ ਲੈਣਾ, ਤੈਨੂੰ ਅੱਗੇ ਪੇਪਰ ਨਹੀਂ ਦੇ ਸਕਦੇ। ਜਾਂ ਡੋਮੈਸਟਿਕ 'ਚ ਵੀ ਕਹਿੰਦੇ ਮੰਗਾ ਲੈਣਾ, ਤੈਨੂੰ ਅਸੀਂ TRC ਨਹੀਂ ਦਵਾ ਸਕਦੇ। ਸੋ ਇਹ ਗੱਲ ਪਹਿਲਾਂ ਹੀ ਕਲੀਅਰ ਕਰ ਲੈਣੀ ਕਿ 9 ਮਹੀਨਿਆਂ ਦੇ ਪੇਪਰ 'ਚ ਕੰਮ ਮਿਲੇਗਾ ਤੁਹਾਨੂੰ, ਗਾਂ ਉਹ ਸਜੋਨੋ ਭਰ ਕੇ TRC ਦਵਾਓਗੇ ਇਟਲੀ ਦੀ। ਇੱਦਾਂ ਹੀ ਤੁਸੀਂ ਨੌਨ ਸੀਜ਼ਨਲ 'ਚ ਕਰ ਲੈਣੀ ਕਿ ਕੰਮ ਮਿਲੇਗਾ, TRC ਦਵਾਓਗੇ। ਕਿਉਂਕਿ ਜੇ ਮਾਲਕ ਨੇ ਕਿੱਟ ਜਮ੍ਹਾਂ ਨਾ ਕਰਾਈ, ਤੁਹਾਡੀ ਪਹੁੰਚ ਕੇ ਕਿੱਟ ਜਿਹੜੀ ਜਮ੍ਹਾਂ ਹੁੰਦੀ ਹੈ, ਸੋ ਤੁਹਾਡਾ ਜਿਹੜਾ ਵਾ ਸਿਰਫ ਵੀਜ਼ਾ ਨਾਂ ਦਾ ਹੀ ਰਹਿ ਜਾਣਾ, ਨਾ ਹੀ ਕੰਮ ਮਿਲਣਾ। ਫਿਰ ਖੱਜਲ ਖੁਆਰੀ ਜਿਹੜੀ ਆ ਬਹੁਤੇ ਪੇਸ਼ ਆਉਂਦੀ ਹੈ ਇਟਲੀ ਵਿੱਚ। ਸੋ ਬਾਕੀ ਇਹ ਗੱਲ ਹੈ ਕਿ ਫਿਲਹਾਲ ਇਟਲੀ ਸੇਫ ਵਾ ਪੁਰਤਗਾਲ ਦੇ ਮੁਕਾਬਲੇ ਰਾਈਟ ਨਾਓ, ਕਿਉਂਕਿ ਪੁਰਤਗਾਲ ਪੇਪਰਾਂ ਦਾ ਸਾਨੂੰ ਪਤਾ ਸਿਸਟਮ ਬੰਦ ਹੋ ਗਿਆ। ਸੋ ਜਿਹੜੇ ਵੀਰ ਭੈਣ ਭਰਾ ਯੂਰਪ ਜਾਣਾ ਚਾਹੁੰਦੇ ਆ ਤੇ ਇਟਲੀ 'ਚ ਜਾਣ ਵਾਸਤੇ ਜਿਹੜੀਆਂ ਆਪਾਂ ਕਲਿੱਕ ਡੇਟ ਦੱਸੀਆਂ, ਇਸ ਦੇ ਆਧਾਰ ਤੇ ਕੋਈ ਨਾ ਕੋਈ ਕੰਮ ਜ਼ਰੂਰ ਸਿੱਖ ਕੇ ਜਾਓ। ਇਹ ਨਾ ਦੇਖਿਓ ਕਿ ਸਿਰਫ ਨਾਂ ਦਾ ਵੀਜ਼ਾ ਲੱਗ ਗਿਆ, ਜਦੋਂ ਗਾਂਹ ਜਾ ਕੇ ਕੰਮ ਨਹੀਂ ਆਉਂਦਾ ਜਾਂ ਹੱਥ ਪੱਲਾ ਕੁਛ ਨਹੀਂ ਹੁੰਦਾ। ਕਿਉਂਕਿ ਆਪਣੇ, ਚਾਹੇ ਮੈਂ ਖੁਦ ਦੀ ਵੀ ਗੱਲ ਕਰ ਲਵਾਂ ਕਿ ਪੜ੍ਹਾਈ ਤੇ ਜਿਹੜਾ ਜ਼ੋਰ ਦੇ ਦਿੱਤਾ, ਡਿਗਰੀਆਂ ਦੇ ਜ਼ੋਰ ਦੇ ਦਿੱਤਾ, ਸਿਰਫ ਕਿਤਾਬੀ ਜਿਹੜੀ ਆਪਾਂ ਜਾਣਕਾਰੀ ਹਾਸਲ ਕਰ ਲਈ, ਪਰ ਸਕਿੱਲ ਜਿਹੜੇ ਆ ਆਪਣੇ ਮੁਲਕਾਂ 'ਚ ਉਹ ਨਹੀਂ ਦਿੱਤੇ ਜਾਂਦੇ। ਸੋ ਸਿੱਖ ਕੇ ਕੁਛ ਨਾ ਕੁਛ ਜ਼ਰੂਰ ਜਾਓ, ਚਾਹੇ ਇਲੈਕਟ੍ਰੀਸ਼ੀਅਨ ਦਾ, ਚਾਹੇ ਪਲੰਬਰ ਦਾ, ਕੋਈ ਵੀ, ਚਾਹੇ ਕੁਕਿੰਗ ਦਾ। ਸੋ ਭੈਣਾਂ ਤਾਂ ਕੇਅਰ ਗਿਵਰ 'ਚ ਜਾ ਸਕਦੀਆਂ, ਇਹੋ ਜਿਹੇ ਕੰਮ ਸਿੱਖ ਕੇ ਜਾਓ ਜਿਹੜੇ ਸਾਡੇ ਜਾ ਕੇ ਫਾਇਦਾ ਹੋਣ। ਸੋ ਇਹ ਜਿਹੜੀਆਂ ਜ਼ਰੂਰੀ ਜਾਣਕਾਰੀ ਆ, ਇਹ ਦੱਬ ਕੇ ਸ਼ੇਅਰ ਕਰ ਦੇਣੀ ਆ, ਲਾਈਕ ਕਮੈਂਟ ਕਰਕੇ ਦੱਸਣਾ ਕਿਵੇਂ ਲੱਗੀ ਜਾਣਕਾਰੀ। ਸੋ ਵਧੀਆ ਬੰਦਾ ਚੁਣੋ ਤਾਂ ਕਿ ਤੁਹਾਡਾ ਵੀਜ਼ਾ ਜਿਹੜਾ ਵਾ 100% ਲੱਗੇ। ਸੋ ਕੱਲ੍ਹ ਨੂੰ ਆਪਾਂ ਪੁਰਤਗਾਲ ਬਾਰੇ ਜਿਹੜੀ ਗੱਲ ਇੱਕ ਕਰਨ ਜਾ ਰਹੇ ਹਾਂ, ਫਿਲਹਾਲ ਉੱਥੇ ਕੀ ਸਿਚੁਏਸ਼ਨ ਆ, ਕਿਹੜਾ ਲਾਅ ਚੱਲਦੇ ਪਏ ਆ, ਕੱਲ੍ਹ ਗੱਲ ਕਰਾਂਗੇ। ਤਦ ਤੱਕ ਲਈ ਰੱਬ ਰੱਖਾ।